ਸਸੀਗੜ ਬਲਿਓ ਮੁਕਸਰ ਮੇਲੇ ਚ ਪਹੁੰਚੇ ਆ ਤੇ ਆ ਉਸ ਨੂੰ ਮੇਲੇ ਦਾ ਟੂਰ ਦਿੰਨੇ ਇਕੱਠ ਦਿਖਾਉਣੇ ਇਕੱਠ ਬਹੁਤ ਜ਼ਿਆਦਾ ਮੇਲਾ ਭਰ ਚੁੱਕਾ ਬਿਲਕੁਲ ਤੇ ਕਰਾਊਡ ਤੁਸੀਂ ਦੇਖ ਹੀ ਸਕਦੇ ਹੋ ਜਿੰਨੇ ਵੀ ਆਪਣੇ ਬੇਲੀਆਂ ਦੇ ਸਟੱਡ ਫਾਰਮ ਵਾਲਿਆਂ ਦੇ ਟੈਂਟ ਲੱਗੇ ਆ ਤੇ ਹਰੇਕ ਤੇ ਘੱਟੋ ਕਿਸੇ ਤੇ 100 ਕਿਸੇ ਤੇ 150 ਬੰਦਾ ਆਰਾਮਦਾਰੀ ਨਾਲ ਖੜਾ ਹੈਨਾ ਜਿਵੇਂ ਪਹਿਲਾਂ ਤੁਹਾਨੂੰ ਦਿਖਾਇਆ ਉਧਰ ਉਹ ਛਵੇ ਘੋੜੇ ਦਾ ਬੈਨਰ ਲੱਗਾ ਹੋਇਆ ਮੂਸੇ ਵਾਲੇ ਦਾ ਤੇ ਉਧਰ ਵੀ ਬੜੀਆਂ ਫੋਟੋਆਂ ਕਰਾਈ ਜਾਂਦੇ ਛਵੇ ਘੋੜੇ ਨਾਲ ਜਾ ਕੇ ਲੋਕ ਬਾਕੀ ਬੇਲੀਓ ਇੱਧਰ ਬੰਦਲ ਸਟੱਡ ਫਾਰਮ ਵਾਲੇ ਆ ਗਏ ਬਾਈ ਅਰਸ਼ ਦਾ ਤੰਬੂ ਆ ਗਿਆ ਤੇ ਬਾਈ ਕੋਲੇ ਵੀ ਘੋੜੇ ਘੂੜੇ ਬਹੁਤ ਚੰਗੇ ਆ ਮੇਲੇ ਦਾ ਕਰਾਊਡ ਤੁਸੀਂ ਦੇਖ ਸਕਦੇ ਹੋ ਕੋਈ ਭਰਾ ਘੋੜੀ ਤੇ ਆਈ ਜਾਂਦਾ ਕਾਰਾਂ ਕੁਰਾਂ ਦਾ ਅੱਜ ਬੰਦ ਕਰਤੀਆਂ ਬੇਲੀਓ ਟੱਪਣੋਂ ਫੜ ਗਈਆਂ ਮੋਟਰਸਾਈਕਲ ਰਹਿ ਗਏ ਬਸ ਇਕੱਲੇ ਕਾਰਾਂ ਕੁਰਾਂ ਬੰਦ ਕਰਤੀਆਂ ਘੋੜੇ ਘੋੜੀਆਂ ਦੇ ਭਰਾ ਗੇੜੇ ਦੇਈ ਜਾਂਦੇ ਆ ਮੰਡੀ 'ਚ ਕਰਾਊਡ ਬਹੁਤ ਜ਼ਿਆਦਾ ਆ ਰਸ਼ ਤੁਸੀਂ ਦੇਖ ਸਕਦੇ ਹੋ ਬਾਕੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਬੇਲੀਓ ਸਿਕਿਉਰਟੀ ਸਕਿਉਰਟੀ ਦਾ ਵੀ ਪੂਰਾ ਪ੍ਰਬੰਧ ਆ ਪੁਲਿਸ ਮੁਲਾਜ਼ਮ ਜਿਹੜੇ ਆਪਣੀ ਡਿਊਟੀ 'ਤੇ ਲੱਗੇ ਹੋਏ ਆ ਅਤੇ ਇਕੱਠ ਤੁਸੀਂ ਦੇਖ ਸਕਦੇ ਹੋ ਇੱਧਰ ਬੇਲੀਓ ਆਪਣੇ ਆ ਗਿਆ ਨੁਗਰੀਆਂ ਦਾ ਟੈਂਟ ਨੁਗਰੀਆਂ ਨੁਗਰੀਆਂ ਖੜੀਆਂ ਲੈਣ 'ਚ ਬਾਈ ਹੋਰਾਂ ਦਾ ਵਪਾਰ ਵਗੈਰਾ ਦਾ ਹੋਣਾ ਕੰਮ ਅਤੇ ਦੇਖ ਸਕਦੇ ਹੋ ਰੌਣਕ ਮੇਲਾ ਤੁਸੀਂ ਮੇਲੇ ਦਾ ਬਹੁਤ ਜ਼ਿਆਦਾ ਇਕੱਠ ਆਪਾਂ ਕਹਿ ਸਕਦੇ ਹਾਂ ਅਤੇ ਮੋਬਾਈਲਾਂ ਮੂਲਾਂ ਵਾਲੇ ਬੇਲੀਓ ਨੈੱਟਵਰਕ ਜਾਮ ਹੋਏ ਪਿਆ ਲਾਈਵ ਲੂਵ ਤਾਂ ਚੱਲਣਾ ਦੂਰ ਦੀ ਗੱਲ ਆ ਜੇ ਆਪਾਂ ਕਿਸੇ ਨੂੰ ਵਟਸਐਪ 'ਤੇ ਮੈਸੇਜ ਕਰਦੇ ਹਾਂ ਤਾਂ ਉਹ ਵੀ ਨਹੀਂ ਜਾਂਦਾ ਕਿਵੇਂ ਹਾਂ ਹਾਂ ਵਲੌਗ ਬਣਾਈ ਜਾਂਦੇ ਵਲੌਗ ਹੈਂ ਦੇਖ ਲਾ ਕਿਹੜਾ ਪਿੰਡ ਕਿਹੜਾ ਤੇਰਾ ਹੈਂ ਕਿਰਪਾਲ ਕੇ ਕਿੱਥੇ ਰਹਿ ਗਿਆ ਇਹ ਲੰਬੀ ਵਾਲੇ ਬੰਨੇ ਮਲੋਟ ਕੰਨੀ ਹੈਂ ਕਿ ਆਹਾ ਲੰਬੀ ਇੱਥੋਂ ਵਾਲੀ ਇੱਥੋਂ ਵਾਲੀ ਲੰਬੀ ਆ ਤੇ ਕਿਹਦੇ ਨਾਲ ਆਇਆ ਫਿਰ ਮੇਲਾ ਦੇਖਣ ਕਿ ਇਕੱਲੀ ਆ ਗਏ ਕਿਹੜੇ ਕਿਹੜੇ ਆਇਆ ਵਿਹਲੀ ਆਇਆ ਤੇਰਾ ਨਾਲ ਹਨਾ ਠੰਡ ਜੇ ਵੀ ਮਿਲਕ ਸ਼ੇਕ ਪੀ ਜਾਂਦਾ ਪਤੰਦਰ ਤੇ ਚੈਨਲ ਦਾ ਨਾਂ ਆਪਣੇ ਦਾ ਏਕੇ ਟੀਵੀ ਪੰਜਾਬ ਏਕੇ ਟੀਵੀ ਪੰਜਾਬ ਬਾਕੀ ਵਿਹਲੀ ਕੋ ਇਕੱਠ ਤੁਸੀਂ ਦੇਖ ਸਕਦੇ ਹੋ ਭਰਾ ਆਪਣੇ ਫਿਰਦੇ ਰੌਣਕ ਮੇਲਾ ਲਾਈ ਉਹ ਹੈ ਨੀ ਪੁੱਤ ਸਟੀਕਰ ਹੈ ਨੀ ਮੇਰੇ ਕੋਲ ਬਾਕੀ ਬੇਲੀ ਉਹ ਦੇਖ ਸਕਦੇ ਹੋ ਤੁਸੀਂ ਇਕੱਠ ਤੇ ਜੇ ਕੋਈ ਭਰਾ ਮੇਲੇ ਚ ਆਉਂਦਾ ਤਾਂ ਬਾਈ ਏਕੇ ਟੀਵੀ ਪੰਜਾਬ ਪੁੱਤ ਏਕੇ ਟੀਵੀ ਪੰਜਾਬ ਮੇਲੇ ਚ ਆਉਂਦਾ ਤਾਂ ਬਿੱਲੀ ਆਉਂਦੀਆਂ ਜੇਬਾਂ ਜੁਬਾਂ ਫੋਨ ਫਾਨ ਜ਼ਰੂਰ ਬਚਾ ਕੇ ਪਾ ਕੇ ਰੱਖਿਓ ਆਹ ਸਾਹਮਣੇ ਭਰਾ ਟਰੈਕਟਰ ਤੇ ਚੜ੍ਹ ਕੇ ਮੇਲਾ ਵੇਖੀ ਜਾਂਦੇ ਆ ਰੌਣਕ ਮੇਲਾ ਪੂਰਾ ਲੱਗਿਆ ਹੋਇਆ ਬਾਬਿਆਂ ਦਾ ਆਪਣੇ ਤਲਵੰਡੀ ਸਾਬੋ ਵਾਲਿਆਂ ਦਾ ਟੈਂਟ ਬਾਬੇ ਜੋਰੇ ਵਰਗਿਆਂ ਦਾ ਬਾਕੀ ਬੇਲੀਓ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਰੌਣਕ ਮੇਲਾ ਲੱਗਿਆ ਹੋਇਆ ਸਾਡੇ ਤਲਵੰਡੀ ਸਾਬੋ ਵਾਲੇ ਜਿਹੜੇ ਘੋੜਾ ਪ੍ਰੇਮੀ ਉਹ ਵੀ ਕਿਸੇ ਨਾਲੋਂ ਘੱਟ ਨਹੀਂ ਇੱਧਰ ਦਿਖਾਓ ਬਾਬੇ ਸਰਬਜੀਤ ਦਾ ਦਿਖਾ ਇਹ ਬੇਲੀਓ ਕਰਾਮਾਤੀ ਘੋੜਾ ਹੁੰਦਾ ਸੀ ਬਾਬੇ ਸਰਬਜੀਤ ਕੋਲ ਅਤੇ ਤਲਵੰਡੀ ਵਾਲੇ ਸਾਡੇ ਕਾਫੀ ਮਸ਼ਹੂਰ ਬਾਬੇ ਨੇ ਇੱਧਰ ਬਾਬਾ ਜੋਰਾ ਸਿੰਘ ਜੀ ਦਾ ਆ ਗਿਆ ਬੇਲੀਓ ਇਕੱਠ ਤੁਸੀਂ ਦੇਖ ਸਕਦੇ ਹੋ ਆਹ ਬਾਬਾ ਜੋਰਾ ਜੀ ਦਾ ਆ ਗਿਆ ਟੈਂਟ ਅਤੇ ਅੱਗੇ ਉਹ ਆਪਣੇ ਆ ਗਿਆ ਕੋਮਲ ਵਾਲਿਆਂ ਦਾ ਕੋਮਲ ਵਾਲੇ ਭਰਾਵਾਂ ਕੋਲ ਵੀ ਆਪਾਂ ਚੱਲਾਂਗੇ ਤੁਹਾਨੂੰ ਉਹਨਾਂ ਦੀ ਵੱਖ ਤੋਂ ਇੰਟਰਵਿਊ ਆਪਾਂ ਕਰਾਂਗੇ ਅਤੇ ਕਿਉਂਕਿ ਉਹ ਜਿਹੜੀ ਗੁੜੀਆ ਬਾਈ ਦੀ ਸਕਚੈਨ ਦੀ ਕੋਮਲ ਉਹਨੂੰ ਵੀ ਬੜਾ ਲਗਾਓ ਆ ਘੋੜਿਆਂ ਨਾਲ ਹੈਨਾ ਬਹੁਤ ਮੋਹ ਪ੍ਰੇਮ ਆ ਇੱਕ ਆਪਾਂ ਕਹਿ ਸਕਦੇ ਹਾਂ ਵੀ ਜੇ ਬੱਚਿਆਂ ਨੂੰ ਆਪਾਂ ਆਪਣੇ ਨੂੰ ਚੰਗੀ ਸਿੱਖਿਆ ਦੇਵਾਂਗੇ ਘੋੜਿਆਂ ਵੱਲ ਪਾਵਾਂਗੇ ਤਾਂ ਇੱਕ ਬਹੁਤ ਵਧੀਆ ਮਾਣ ਵਾਲੀ ਗੱਲ ਹੈ ਬਾਕੀ ਬਿੱਲੀ ਉਹ ਕਰਾਊਡ ਤੁਸੀਂ ਦੇਖ ਸਕਦੇ ਹੋ ਇਕੱਠ ਜਿਹੜਾ ਮੁਕਤਸਰ ਦੀ ਧਰਤੀ 'ਤੇ ਹੈਨਾ ਇੰਨਾ ਕਰਾਊਡ ਆ ਇਹ ਮੇਲਾ ਬਿੱਲੀ ਉਹ ਮਾਘੀ ਦੇ ਮੇਲੇ 'ਤੇ ਹੀ ਹੋ ਸਕਦਾ ਇੰਨਾ ਇਕੱਠ ਆ ਜਿਹੜਾ ਕਰਾਊਡ ਆ ਅਤੇ ਆ ਕੋਮਲ ਸਟੱਡ ਫਾਰਮ ਵਾਲਿਆਂ ਦੇ ਵੀ ਤੁਸੀਂ ਕਰਾਊਡ ਦੇਖ ਸਕਦੇ ਹੋ ਕੋਮਲ ਵਾਲਿਆਂ ਦੇ ਬਿਲਕੁਲ ਹੈਗਾ ਗਾ ਘੋੜਾ ਜੈਕਸਨ ਵਾਲਿਆਂ ਦਾ ਜੈਕਸਨ ਘੋੜੇ ਵਾਲਿਆਂ ਦਾ ਬਾਕੀ ਇਹ ਬੇਲੀ ਉੱਧਰ ਆ ਗਿਆ ਕੋਮਲ ਸਟੱਡ ਫਾਰਮ ਵਾਲਿਆਂ ਦਾ ਬਾਕੀ ਆ ਸ਼ਕਰ ਗੰਦੀਆਂ ਅਤੇ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਵੀ ਪੂਰਾ ਪ੍ਰਬੰਧ ਆ ਟੈਂਟ ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਚੰਗੇ ਚੰਗੇ ਤਕੜੇ ਘਰਾਂ ਦੇ ਵਿਆਹਾਂ 'ਚ ਇਹੋ ਜਿਹੇ ਟੈਂਟ ਨਹੀਂ ਲੱਗੇ ਹੁੰਦੇ ਜਿਹੜੇ ਜੱਟਾਂ ਨੇ ਮੁਕਤਸਰ ਮੇਲੇ 'ਚ ਲਾ ਰੱਖੇ ਆ ਫੁੱਲ ਪੱਤੀਆਂ ਲਾ ਕੇ ਪੂਰੇ ਕਿਸੇ ਦਾ ਖੱਟਾ ਕਿਸੇ ਦਾ ਲਾਲ ਕਿਸੇ ਦਾ ਪਿਆਜੀ ਕਿਸੇ ਦਾ ਨੀਲਾ ਧੱਕ ਪਾ ਰੱਖੀ ਆ ਪੂਰੀ ਜੱਟਾਂ ਨੇ ਅਜੋ ਆਪਾਂ ਅੱਗੇ ਚੱਲਦੇ ਹਾਂ ਤੁਹਾਨੂੰ ਕਰਾਊਡ ਦਿਖਾਉਣੇ ਕਰਾਊਡ ਬਹੁਤ ਜ਼ਿਆਦਾ ਆ ਬਿਲਕੁਲ ਅਤੇ ਘੋੜੀਆਂ ਹੀ ਘੋੜੀਆਂ ਚਾਰੇ ਪਾਸੇ ਕੋਈ ਆਪਣੇ ਜਾਨਵਰ ਕੁੱਤੇ ਪੰਛੀ ਰੱਖੀ ਬੈਠਾ ਹੈ ਨਾ ਸਾਰਾ ਸਿਸਟਮ ਚੱਲੀ ਜਾਂਦਾ
ਬਾਕੀ ਬੇਲੀਓ ਮੇਨ ਮਕਸਦ ਤੁਹਾਨੂੰ ਮੇਲਾ ਦਿਖਾਉਣ ਦਾ, ਕਿਉਂਕਿ ਗੱਲਾਂ ਬਾਤਾਂ ਜਿਹੜੇ ਵੀ ਆਪਣੇ ਸੱਜਣ ਆ ਜਿਹੜੇ ਭਰਾਵਾਂ ਨੇ ਘੋੜੇ ਘੋੜੀਆਂ ਲਿਆਉਂਦੇ ਆ ਉਹਨਾਂ ਨਾਲ ਆਪਾਂ ਅਲੱਗ ਅਲੱਗ ਕਰ ਹੀ ਰਹਿੰਦੇ ਹਾਂ ਵੀ ਚਲੋ ਇਹਨੇ ਨਾਲ ਜਦੋਂ ਤੁਹਾਨੂੰ ਮੇਲਾ ਅਸੀਂ ਤਾਂ ਦਿਖਾ ਰਹੇ ਹਾਂ ਕਿਉਂਕਿ ਕਈ ਭਰਾਵਾਂ ਤੋਂ ਨਹੀਂ ਪਹੁੰਚਿਆ ਜਾਂਦਾ ਅਤੇ ਉਹ ਮੇਲੇ ਦਾ ਇਕੱਠ ਦੇਖ ਕੇ ਘਰ ਆਨੰਦ ਮਾਣ ਸਕਦੇ ਆ ਕਿਉਂਕਿ ਠੰਡ ਵੀ ਆ ਅਤੇ ਬਾਕੀ ਦੂਰ ਕਈ ਵਾਰੀ ਦੂਰੋਂ ਰਹਿ ਜਾਂਦਾ ਪਿੰਡ ਵਗੈਰਾ ਭਰਾਵਾਂ ਦਾ ਨਹੀਂ ਪਹੁੰਚਿਆ ਜਾਂਦਾ ਅਤੇ ਉਹਨਾਂ ਲਈ ਵੀ ਮੈਂ ਕਿਹਾ ਚਲੋ ਆਪਾਂ ਇੱਕ ਟੂਰ ਜਿਹਾ ਛੋਟਾ ਜਿਹਾ ਗੇੜਾ ਜਿਹਾ ਮੇਲੇ ਦਾ ਦੇ ਦਿੰਦੇ ਹਾਂ। ਆਹ ਦੇਖੋ ਬਾਈ ਆਪਣੇ ਜਾਨਵਰ ਲੈ ਕੇ ਜਾਂਦੇ ਹੋਏ ਨੁਕਰੇ ਘੋੜੇ ਕੱਪੜਾ ਮਗਰ ਲਈ ਆਉਂਦੇ ਆ ਅਤੇ ਮੇਲੇ 'ਚ ਜਦੋਂ ਘੋੜਾ ਕੱਢਦੇ ਆ ਤਾਂ ਬਾਈ ਲੋਕਾਂ ਦਾ ਜਿਹੜਾ ਰਿਐਕਸ਼ਨ ਆ ਉਹ ਦੇਖਣ ਵਾਲਾ ਹੁੰਦਾ। ਜਿਹੜਾ ਇਹ ਘੋੜਿਆਂ ਨੂੰ ਰਿਐਕਸ਼ਨ ਮਿਲਦਾ ਵੇਲੀ ਉਹ ਇਹ ਚੰਗੇ ਚੰਗੇ ਜਿਹੜੇ ਮੰਨ ਕੇ ਚਲੋ ਗੱਡੀਆਂ ਕਾਰਾਂ ਮਹਿੰਗੀਆਂ ਮਹਿੰਗੀਆਂ ਹੈ ਨਾ, ਦੋ ਦੋ ਚਾਰ ਚਾਰ ਕਰੋੜ ਦੀਆਂ, ਉਹ ਕਾਰਾਂ ਨੂੰ ਨਹੀਂ ਇੰਨਾ ਲੋਕ ਦੇਖਦੇ, ਜਦੋਂ ਬੰਦਾ ਘੋੜਾ ਕੱਢ ਕੇ ਲੈ ਕੇ ਜਾਂਦਾ ਉਹਨੂੰ ਦੇਖਦੇ ਆ। ਅਤੇ ਆ ਢਿੱਲੋਂ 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 ਵਾਲੀ ਵਾਲਿਆਂ ਦਾ ਆ ਗਿਆ ਲਾਲ ਰਤਨ ਘੋੜੇ ਵਾਲਿਆਂ ਦਾ ਸਟੱਡ ਆਪਣਾ ਟੈਂਟ। ਅਤੇ ਅੱਜ ਅੱਗੇ ਚੱਲਦੇ ਹਾਂ ਆਪਾਂ, ਹੁਕ ਇਸ਼ਨਾਨ ਵਗੈਰਾ ਵੀ ਕਰਨ ਆਉਂਦੇ ਆ। ਕੀ ਹਾਲ ਨੇ ਬਾਈ? ਕਰ ਲਓ ਕਰ ਲਓ ਬਾਈ, ਆ ਜਾਓ ਆ ਜਾਓ, ਕੋਈ ਚੱਕਰ ਹੀ ਨਹੀਂ ਯਾਰ। ਕਿਹੜਾ ਪਿੰਡ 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 ਕਿਹੜਾ ਤੇਰਾ? ਜੱਸਿਆਣਾ ਬਈ ਮੇਰਾ। ਜੱਸਿਆਣਾ? ਅੱਜ ਅੱਜ ਹੀ ਆਇਆ? ਅੱਜ ਹੀ ਆਇਆ ਬਈ। ਹਾਂ, ਕਿਵੇਂ ਲੱਗਿਆ ਫਿਰ ਮੇਲਾ? ਬਹੁਤ ਸੋਹਣਾ ਲੱਗ ਰਿਹਾ ਮੇਲਾ, ਘੈਂਟ ਲੱਗ ਰਿਹਾ ਬਾਈ। ਮੇਰਾ ਪਿੰਡ ਸਗਲਦੀ ਆ ਤੇ ਪਿੰਡ ਸਗਲਦੀ ਆ ਬਾਈ, ਚੈਨਲ ਆਪਣਾ ਏਕੇ ਟੀਵੀ ਪੰਜਾਬ ਆ। ਹਾਂ ਹਾਂ, ਬਸ ਕਹਿੰਦਾ ਊਂ ਆਪਾਂ ਮੇਲਾ ਦਿਖਾਈ ਜਾਂਦੇ ਹਾਂ, ਇੰਟਰਵਿਊਆਂ ਤਾਂ ਬਾਈ ਚੱਲਦੀਆਂ ਰਹਿੰਦੀਆਂ ਹੈ ਨਾ। ਚੱਲ ਵੀ ਆਇਆ ਇਹ ਵੀਡੀਓ ਬਣਾਉਣ ਦਾ ਵੀ ਕਈ ਵਾਰੀ ਨਹੀਂ ਪਹੁੰਚਿਆ ਜਾਂਦਾ ਯਾਰ ਆਪਣੇ ਵਰਗੇ ਕਿਸੇ ਭਰਾ ਤੋਂ, ਉਹ ਵੀ ਦੇਖ ਲੈਂਦੇ ਆ ਬਾਈ, ਇੰਜੋਏ ਕਰ ਲੈਂਦੇ ਆ। ਨਾ ਨਾ ਕੀ ਆ ਬਾਈ ਆਪਣਾ? ਮੇਰਾ ਨਾਮ ਵੀ ਸਣੀ ਜੱਸਿਆਣਾ। ਸਣੀ ਜੱਸਿਆਣਾ, ਫਿਰ ਘੋੜੀਆਂ ਦਾ ਸ਼ੌਂਕ ਹੈ? ਘੋੜੀਆਂ ਦਾ ਹੈਗਾ ਤਾਂ ਹੈ। ਰੱਖਿਆ ਕੋਈ ਜਾਨਵਰ ਕਿ ਨਹੀਂ ਰੱਖਿਆ? ਰੱਖਿਆ ਵੀ। ਰੱਖਿਆ ਕੀ ਰੱਖਿਆ ਬਾਈ? ਘੋੜਾ ਰੱਖਿਆ ਵੀ। ਘੋੜਾ ਘੋੜਾ ਕਿਹੜਾ ਰੱਖ ਲਿਆ? ਹੱਸੀ ਜਾਂਦਾ ਤੂੰ, ਮਾਹੌਲ ਲੱਗ ਗਿਆ ਕਰਨ ਜੱਟਾ, ਚੌੜ 'ਚ ਬਾਲੀ ਤੂੰ ਗੱਲ। ਅਤੇ ਮੇਲੇ ਦਾ ਫਿਰ ਪੂਰਾ ਆਨੰਦ ਲਈ ਜਾਂਦੇ ਹੋ? ਪੂਰਾ ਆਨੰਦ ਆ। ਆ ਜਾ ਵੀ ਕਰਨਾ, ਆਨੰਦ ਲਿਆਂਦਾ ਪਿਆ ਬਾਈ ਅੱਜ। ਪਹਿਲਾਂ ਤਾਂ ਧੁੰਦ ਜੀ ਡਿੱਗ ਪਈ ਸੀ, ਗੇਰਾ ਤੜਕੇ ਧੁੱਪ ਕੱਢ ਲਈ, ਫਿਰ ਧੁੰਦ ਡਿੱਗ ਪਈ, ਫਿਰ ਵਧੀਆ ਲੱਗ ਗਿਆ ਦਿਨ ਅੱਜ। ਤੜਕੇ ਦਾ ਭਰਾਵਾ ਜੈਕਟਾਂ ਜੂਟਾਂ ਹੀ ਪਾ ਦਿੰਦੀਆਂ, ਹੁਣ ਗਰਮੀ ਲੱਗੀ ਜਾਂਦੀ, ਐਂ ਲੀ ਕਰਦਾ ਲਾ ਕੇ ਮਾਰ ਕੇ ਪਰਾਂ। ਬਾਕੀ ਬਿਲ ਅੱਜ ਬਿਲ ਕੇ ਰਸ ਬੜਾ ਹੋਇਆ ਪਿਆ ਹੈ ਨਾ, ਲੋਕ ਕਰਾਊਡ ਬਹੁਤ ਆ ਚਾਰੇ ਪਾਸੇ ਅਤੇ ਕਾਰਾਂ ਗੁਰਾਂ ਤਾਂ ਅੱਜ ਬੰਦ ਕਰਤੀਆਂ ਅੰਦਰ ਆਉਣੀਆਂ। ਆਹ ਬੇਲੀ ਉਹ ਇੱਧਰ ਸਰਾਂ ਸਟੱਡ ਫਾਰਮ ਸਾਡੇ ਪੱਕੇ ਵਾਲੇ ਗੋਰੇ ਦਾ, ਸਾਡੇ ਗਵਾਂਢੀ ਭਰਾ ਦਾ ਆ ਗਿਆ ਅਤੇ ਇੱਧਰ ਵੀ ਨੁਕਰੇ ਜਾਨਵਰ ਖੜ੍ਹੇ ਆ। ਬਾਕੀ ਬੇਲੀ ਉਹ ਆਪਾਂ ਥੋੜ੍ਹਾ ਜਿਹਾ ਉੱਥੇ ਜੇ ਜਾ ਕੇ ਤੁਹਾਨੂੰ ਦਿਖਾ ਕੇ ਹੋਰ ਰਸ਼ ਅਤੇ ਐਂਡਿੰਗ ਕਰਦੇ ਹਾਂ ਵੀਡੀਓ ਦੀ, ਤੁਸੀਂ ਚੈੱਕ ਕਰ ਲਓ। ਬਾਕੀ ਕਮੈਂਟ ਕਰਕੇ ਆਪਣਾ ਤੁਸੀਂ ਰਾਇ ਆਪਣੀ ਜ਼ਰੂਰ ਦਿਆ ਕਰੋ ਕਮੈਂਟ ਨਾਲ, ਜਦੋਂ ਕਰਦੇ ਹੋ ਭਰਾ ਦੱਸਦੇ ਹੋ ਤੁਸੀਂ ਵੀ ਬਾਈ ਮੈਂ ਇੱਥੋਂ, ਮੈਨੂੰ ਵੀ ਸ਼ੌਂਕ ਉਹ ਚੀਜ਼ ਨਾਲ ਬਾਈ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਆਹ ਦੇਖੋ ਬੇਲੀਓ ਬਾਈ ਸਵਾਰੀ ਕਰਦੇ ਆ ਘੋੜਿਆਂ 'ਤੇ ਲੈ ਕੇ ਜਾਂਦੇ ਆ ਸ਼ੂਟ, ਸ਼ੋਅ ਵਾਲਾ ਸਿਸਟਮ ਬਿਲਕੁਲ ਚੱਕਿਆ ਗਿਆ, ਇੱਥੇ ਸ਼ੋਅ ਸੀ, ਸ਼ੋਅ ਵਾਲਾ ਸਿਸਟਮ ਚੱਕਿਆ। ਬਾਕੀ ਬੇਲੀਓ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ, ਆਪਣੀ ਰਾਏ ਦਿਆ ਕਰੋ, ਵੀਡੀਓ ਕਿਹੋ ਜਿਹੀ ਲੱਗੀ, ਕਿਵੇਂ ਜੀ ਲੱਗੀ ਉਹ ਤੁਸੀਂ ਜ਼ਰੂਰ ਦੱਸਿਆ ਕਰੋ। ਅਤੇ ਲਾਸਟ ਵਿੱਚ ਬੇਲੀਓ ਇਹ ਸਾਰਾ ਮੇਲੇ ਦਾ ਵਿਊ ਸੀ, ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ ਕਿਵੇਂ ਜੀ ਲੱਗੀ, ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ, ਜਿਹੜੇ ਭਰਾ ਨਹੀਂ ਮੇਲੇ 'ਚ ਪਹੁੰਚ ਸਕੇ ਉਹ ਮੇਲੇ ਦਾ ਆਨੰਦ ਮਾਣ ਲੈਣਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।